अस्सलाम वालेकुम। की हाल है मित्रों प्यारो, मैं थोड़ा अपना मित्र, थोड़ा मेली, थोड़ा बेली, थोड़ा सब दा संजा आबजिया थोड़े नाल, ते तुसी साडे नाल जुड़े हो वेख पंजाब टीवी दे। मित्रों प्यारो, जिहड़ी सियाणी गल है ना, वह हुण ना सानू बहुत टावी टावी लभदी है, ते मैं ते भी सियाणी गल्लां दा बहुत भुखा। मैनू जिथों कोई सियाणी गल लभदी है ना, ते मैं चोग तरह चोगना। मेरी कोशिश हुंदी है कि जिथे जिथे कोई सियाणा जी बैठा है, जिथे कोई सियाणी गल करन वाला बैठा है, हिकमत की गल करन वाला बैठा है, दनाई की गल करन वाला बैठा है, मैं उन्हां दे कदमी बैठा तो उत्थों कुछ लै लवां, तां जे जदों मैं बुढ़ापे च पहुंचा तो मेरे आल दुआल कुछ आप जी बैठे होण तो मैनूं कह दिंदे यार कि सियाणे बाबे कोल कोई गल सुन लईए। वह सारियां गल्लां जिहड़ियां मैं अज सिखियां होणगियां वह मेरे चेते विच होणगियां, तो मैं अपने बुढ़ापे दे विच जे पहुंचे तो अपनी अगली पीढ़ी नूं मैं फॉरवर्ड करके जावांगा। इंज दे ही एक बजुर्ग साडे नाल ने, हिकमत दे नाल, हिकमत जिवें कहिंदे ने कि नाम दनाई दा, ते हकीम बनना जिहड़ा ना वह सौखी गल नहीं हैगी, वह बड़े पापड़ वेलने पैंदे ने, वह बड़े कष्ट विचों लंघना पैंदा है, ते बड़ी रिसर्च करनी पैंदी है, उस तो बाद जिहड़ी है ना वह नाम दे नाल हकीम या हिकमत दा जिहड़ा लफज है वह नाल जुड़दा है। ते अज साडे नाल एक बड़े प्यारे बजुर्ग ने, तो उन्हों की शख्सियत जी है वह मैनू बहुत अडोरेबल लगती है, उन्होंने परसनैलिटी मैं बहुत वधिया लगती है, तो उन्होंने को जाके बैठे हैं तो उन्होंने गलबात करने हैं। हकीम मुहम्मद अशरफ साहब साढ़े नाल ने, अस्सलाम वालेकुम। वालेकुम सलाम जी। बाबियो कितना ठीक हो? अलहमदुलिल्लाह अलहमदुलिल्लाह अलहमदुलिल्लाह। अच्छा, थोड़ी माशाला जी परसनैलिटी है ना, सिर पर पग रखी है, तो मुछ है, दाढ़ी है, बड़ा ना रोबदार शख्सियत, ते वो पता लगता है कि कुछ जी घर च बैठा है। हूँ जे साडे मामलात ने हूँ तो सू अर्ज है कि जी पग सी ना ये पिछलिया बंद का विरसा। हाँ हाँ, मेरा बाप बनता सी, मैं दादा जी नहीं वेखे, वो इंग्लैंड च सी, उन्होंने जेडे दूसरे सी वह पग बनते, मेरा बाप पग बनता सी, मैं बनता। हाँ, और मैं इन्ह सारे भरावान एक एक पग दी। वाह, भी बनो, क्या बात, समझ गया। तो अल्लाह जाने मेरे तो बाद बनने या ना बनने। तो वरल पग जिहड़ा ना ये इंसान की एक शख्सियत के सिर पर पग सोहनी लगती है। बिल्कुल पग एक जी ना वो मैं शनाख्ती कार्ड वास्ते गया तो बंदे ने बड़ा चारा किया, मेरे सिर पर पग सी, उन्हें आखिया यार मेरा दिल करता पग बेच आवे पर आउंदी नहीं। माशाल्लाह बहुत सोहना जी। अच्छा, ते आ हिकमत तुसी कर दे हो? हाँ जी। किदों तो शौक होया? शौक जी मैनू बचपन तो सी। हाँ। सन 58 दे विच संधा बनिया। 58 दे विच? हाँ जी। वाह वाह। सन 58 च संधा बनिया, मेरी ना बन सकी, उदों तां एवें ही बनदियां सी। चलो शौक सी, वक्त गुजरदा गया, इहदे नाल फिर वो मेरा मतलब ना बन सकी, फिर चुप कर रहा, फिर शौक लगा बचपन सी, फिर अपने हाणियां कौड़ी खेलनी, माड़ा चंगा घोलना, मेहनत लाउनी, फिर ये शौक हटिया, फिर गतका खेडिया बड़ी देर। वाह वाह वाह, समझ लो अपने उस्ताद दे शागिर्द होए, गतका खेडिया बड़ा शौक नाल खेडिया। फिर शादी तो बाद मैं, मेरा एक्सीडेंट हो गया, फिर मेरी बांह टुट गई। अच्छा अच्छा। फिर मैं नहीं, मेरी फिर वो नहीं थी जोड़ कम कर दे, फिर मैं नहीं खेडिया गरका, बांह फटदे सी बड़ी, बांह टुटन तो बाद ये भी कम छड़ देता। फिर जी मैं बेकार हो गया, मेरी बांह जिहड़ी आ वो कम ना करे, फिर एक सज्जन सीगा अपना चौरी मामा शरीफ जंगपुर का, उन्हें मेरे आर्डर कर दिते इधर बेलदर च, मैनू उन्हें आख्या आर्डर है तो जा टुड़िया फ्री, तेन कोई नहीं पुछता, मैं ही हाँ। मैं यार नहीं, मैं नहीं बेलदारी करनी, उन्हें फिर मेरे आर्डर भेजे, उन्हें कहा टुरिया फिर तेन कौन पुछता, तेरे अज भरा तेन संभाल दिया, गांह शायद तेन जरूरत पे जी। वो खैर जी मैं उसके कहने से आर्डर दोबारा वसूल लै, वसूल के मैं टुरिया फिरता रहा, वक्त गुजरता रहा, ये मैनू नहीं किसी ने पुछया, तनखाह तो 160 रुपए। अच्छा, फिर मैं दोबारा मेरा मन सन 75-74 दे विच फिर मैं याद आया भी यार तू मैं क्यों नहीं करता। फिर मैं इनू शुरू किया जी आस्ता आस्ता, तो आस्ता आस्ता करना अल्लाह पाक कामयाबियां दे दिंदा जी, समझ दे। हुण इनू मैं 4 साल डिप्लोमा कराया, ये कोई सनद है, लसेंस है,
मैं क्या चलो मेरे मन तो बाद है जिहड़े डब्बे लोग ना लै जाण चक्के सही कहंदे ते आ जिहड़ा हिकमत है ते बहुत औखा काम है ਬਹੁਤ ਜੀ ਮੈਂ ਤੁਹਾਨੂੰ ਇੱਕ ਦੋ ਸ਼ੇਰ ਜਿਹੜੇ ਨਾ ਉਹ ਸਾਰੀ ਹਕਮਤ ਉਹਦੇ 'ਚ ਦੇ ਦਿੰਦਾ ਨਸ਼ਾ ਫੀਮ ਦਾ ਹੱਡੀਆਂ ਗਾਲ ਦਿੰਦਾ ਗਰਮ ਪੀਣਾ ਨਸ਼ਾ ਸ਼ਰਾਬ ਮੰਦਾ ਹਲਦੀ ਮਾਗ ਦੇ ਵਿੱਚ ਨੁਕਸਾਨ ਕਰਦੀ ਮਛਲੀ ਦੁੱਧ ਦਾ ਕਰਨ ਮਲਾ ਮੰਦਾ ਵਾਹ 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 ਆਵੇ ਖੰਘ ਨਾ ਤੇਲ ਅਚਾਰ ਖਾਈਏ ਦੇਣਾ ਅੱਗ ਤੇ ਸਾੜ ਗੁਲਾਬ ਮੰਦਾ ਤੇ ਫੱਗਣ ਚਣੇ ਤੋਂ ਜ਼ਰਾ ਪਰਹੇਜ਼ ਕਰੀਏ ਅਰਸ਼ ਸਾਉਣ ਦੇ ਵਿੱਚ ਗੁਲਾਬ ਮੰਦਾ ਵਾਹ मेरी जी शेर है मेरा वड्डा बेटा जिहड़ा मैं ओहदे नाम कर दिते वाह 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 अच्छा तुसी लिखदे भी आप ही हो सारा है ना हां मैं लिख हां अगे मैनूं पता लग्या कि तुसी ओ बहुत सारी शायरी थोड़ी जिहड़ी है ना ओ मुख्तलिफ पहलुआं दे उत्ते है पार्टीशन ते भी कीती है हां जी हां जी फिर इश्क दी भी फिर ओ दूसरा शेर है हिकमत दा जी चेतर गुड़ विसाख ना तेल खाइए पेठा जेठ दे विच नुकसान करदा वाह कद्दू हाड़ दे सामणे साग चंगा ते दही भादों दे विच हैरान करदा असू विच करेला नहीं खाण वाला कत्ते फल बेई परेशान करदा ते मगर मिश्री दे धनिया पो अरशद हुंदा नहीं बीमार जो ध्यान करदा वाह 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 है जी ए हिकमत दे विच सारी आ गई अग ए चीज़ा ए नहीं कि तुसी खानियां नहीं अगर इन्हां ने जरूरत ज्यादा खाण के इन्हां दिनां दे विच इन्हां महीने च नुकसान कर जाएगी तो रह गया मसला दो शेर पढ़ दिने पहला शेर मैं पढ़ दिना बिस्मिल्ला तो तुसी किधरों नहीं सुनिया होगा पहले बिस्मिल्ला पढ़िए इस्मिल्ला कामल इस दे नाल ईमान हुंदा दिन रात पढ़ दे जेड़े बिस्मिल्ला राजी उन्हां दे रब रहमान पढ़ के बिस्मिल्ला जेड़ा काम करिए नहीं उस दे विच नुकसान हुंदा ते हर कार अंदर अरशद बिस्मिल्ला बिस्मिल्ला तो शुरू कुरान हुंदा वाह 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 बहुत बढ़िया चलो एक दो शेर होर सुना दिने जदों जामे मदीने नू वास्ता ही मेरे हाल ते कर्म कमाई जामी ते गोली समझ के लै जी नाल अपने सर मेरे आसान चढ़ाई जामी वाह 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 सारी उम्र रहसां तेरियां जुतियां विच सग समझ के रस्सी गल पाई जामी ओए अरशद तेरा आसान नहीं लै सकदा ओ जांदी वार जे नाल लड़ाई वाह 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 बहुत बढ़िया अच्छा तुसी पार्टीशन ते भी कुछ लिखिया है लिखिया जी ओ ओ ओ भी जरा नजर करो मैं संदा देना इथे ही है हिंद पाक दी जदों तकसीम होई पीछे कीमती जाना रह गई वाह वाह होए बुढ़े मोए बुढ़े जवान इंसान काफी लाशां विच दरिया दे वह गईयां ते कई औरतां नाल जवान कुड़ियां खातिर इज्जतां खूहां विच ढह गईयां ते मुसलमान हजारां कतल होए और लाशां दफन दे दुख तो रह गई खाली हाथ कीते मुसलमान पहला डंडा सोटा नहीं हाथ विच रहन दिता सिर ते जुल्म दे पहाड़ सिर ते जुल्म दे तोड़ पहाड़ दिते ते मुर्दे विच दे याद दे रोड़ दिते रोड़े जांदे बच्चे नेदियां दे उत्ते चाड़ दिते इज्जतां साडियां अरशद रह गईयां अग ला के मुर्दे साड़ दिते ਕੂੰਜਾਂ ਵਾਂਗ ਮੁਸਾਫਰਾਂ ਵਤਨ ਛੱਡੇ ਤੇ ਚੱਲੇ ਕਾਫਲੇ ਸਫ਼ਰ ਰਵਾਨ ਹੋਏ ਤੇ ਨਾ ਉਹ ਬੈਠਕਾਂ ਰਹੀਆਂ ਨਾ ਬਹਿਣ ਵਾਲੇ ਮਰਦਾਂ ਬਾਅਦ ਜੋ ਖਾਲੀ ਮਕਾਨ ਕਈ ਅਮਨ ਦੇ ਨਾਲ ਪਾਕਿਸਤਾਨ ਆਏ ਕਈਆਂ ਘਰਾਂ ਦੇ ਬਹੁਤ ਨੁਕਸਾਨ ਹੋ ਗਏ ਚੱਲੀ ਮੌਤ ਦੀ ਤੇਜ਼ ਹਵਾ ਆਇਆ ਸੀ ਅਰਸ਼ਦ ਬਸ ਦੇ ਘਰ ਵਰਾਂ ਨੂੰ ਬੜਾ ਦੁੱਖ ਤੇ ਕੋਈ ਇਸ਼ਕ दर्स विच लगदी क्लास इको उथे फर्क कोई इजाद पात दा नहीं ते कईआं घरां नूं अरशद गुमनाम कीता रखदा खौफ शाह सादात दा नहीं बैठे वसल महबूब दी आस ला के दुनिया दिल दी सारी उजाड़ छड़ दे दुनिया दिल दी सारी उजाड़ छड़ दे कुट दे मैं नूं मुंज कर दे
ਕੁੱਟ ਕੁੱਟ ਕੇ ਮੈਨੂੰ ਮੁੰਜ ਕਰਦੇ ਤੇ ਅੱਗ ਲਾ ਕੇ ਖੁਦੀ ਨੂੰ ਸਾਰ ਛੱਡਦੇ ਤੇ ਦਰਦ ਸੋਜ ਅਰਸ਼ਦ ਵਿਰਸਾ ਆਸ਼ਕਾਂ ਦਾ ਸਾਰੀ ਰੋਂਦਿਆਂ ਉਮਰ ਗੁਜ਼ਾਰ ਛੱਡ। ਹਾਏ ਬਹੁਤ ਵਧੀਆ ਬਹੁਤ ਬਜ਼ੁਰਗੋ, ਜਿਵੇਂ ਤੁਸੀਂ ਆਪਣੀ ਸਾਰੀ ਹਯਾਤੀ ਹੰਢਾਈ ਹੈ, ਕਿੰਨੀ ਉਮਰ ਹੋ ਗਈ? ਮੇਰੇ ਖਿਆਲ ਕੋਈ 90 ਦੇ ਲਾਗੇ ਤੇ ਨਹੀਂ ਨਹੀਂ ਮੈਂ ਹੁਣ 80 ਕੁ ਦੇ ਕਰੀਬ। ਹਾਂ ਤੇ 80 ਦੇ ਲਾਗੇ ਤੁਹਾਡੀ ਏਜ ਹੈ, 80 ਸਾਲ ਬਹੁਤ ਉਮਰ ਹੁੰਦੀ ਹੈ ਮਾਸ਼ਾਅੱਲਾ। ਹੁਣ ਤਾਂ ਕਿਸੇ ਦੀ ਨਹੀਂ ਹੁੰਦੀ ਨਹੀਂ। ਹਾਂਜੀ ਤੇ ਆਪਦੀ ਜ਼ਿੰਦਗੀ ਦਾ ਜਿਹੜਾ ਨਿਚੋੜ ਹੈ, ਹਾਂਜੀ ਉਹ ਚੰਦ ਲਫ਼ਜ਼ਾਂ ਦੇ ਵਿੱਚ, ਚੰਦ ਲਾਈਨਾਂ ਦੇ ਵਿੱਚ ਉਹ ਸਾਨੂੰ ਦੱਸੋ, ਤਾਂ ਜੇ ਅਸੀਂ, ਕਿਉਂਕਿ ਹਜੇ ਜ਼ਿੰਦਗੀ ਗੁਜ਼ਾਰਨੀ ਹੈ, ਉਹ ਅਸੂਲਾਂ ਦੇ ਉੱਤੇ ਗੁਜ਼ਾਰੀਏ ਜਿਹਦੇ ਵਿੱਚ ਨੁਕਸਾਨ ਨਾ ਹੋਵੇ। ਦੇਖੋ ਜ਼ਿੰਦਗੀ ਗੁਜ਼ਾਰਨ ਦੇ ਟੈਕਟ ਹੈ, ਪਹਿਲੀ ਤਾਂ ਗੱਲ ਹੈ ਕਿ ਤੁਸੀਂ ਇੱਜ਼ਤ ਦੇ ਸਾਂਝੀ ਹੋ ਕੇ ਅਤੇ ਕੌਲ ਦੇ ਪੂਰੇ ਹੋ ਕੇ ਜ਼ਿੰਦਗੀ ਗੁਜ਼ਾਰਿਆ, ਤੁਹਾਨੂੰ ਤਕਲੀਫ ਨਹੀਂ। ਵਾਹ ਵਾਹ ਵਾਹ, ਬੜੀ ਵੱਡੀ ਗੱਲ। ਜੇ ਕੁਰਾਨ 'ਚ ਜ਼ਿਕਰ ਆਉਂਦਾ, ਇਕਰਾਰੋਂ ਬਿਲ ਅਸਾਨ ਹੈ ਤਸਦੀਕੋਂ ਬਿਲ ਕਲਬ, ਤੁਸੀਂ ਇੱਜ਼ਤ ਦੇ ਸਾਂਝੀ ਹੋ ਕੇ ਅਤੇ ਕੌਲ ਦੇ ਪੂਰੇ ਹੋ ਕੇ, ਇਹ ਨਹੀਂ ਵੀ ਗੱਲ ਕਿਸੇ ਨਾਲ ਕਰ ਲਈ ਤੇ ਫਿਰ ਚਲੋ ਛੱਡੋ ਜੀ, ਨਹੀਂ। ਕਾਮਯਾਬੀ ਇਹਦੇ ਵਿੱਚ ਹੈ ਕਿ ਤੁਸੀਂ ਇੱਜ਼ਤ ਦੇ ਸਾਂਝੀ ਔਰ ਕੌਲ ਦੇ ਪੂਰੇ ਹੋ ਕੇ ਜ਼ਿੰਦਗੀ ਗੁਜ਼ਾਰਨਗੇ, ਤੁਹਾਡੀ ਜ਼ਿੰਦਗੀ ਆਸਾਨੀ ਨਾਲ ਗੁਜ਼ਰੇਗੀ। ਬਹੁਤ ਵਧੀਆ। ਦੂਸਰੀ ਗੱਲ ਇਹ ਕਿ ਜ਼ਿੰਦਗੀ ਦੇ ਵਿੱਚ ਜ਼ਮੀਰ ਮੁਰਦਾ ਨਾ ਕਰਿਓ। ਜਿਹਨਾਂ ਲੋਕਾਂ ਦੇ ਜ਼ਮੀਰ ਮੁਰਦਾ ਹੋ ਗਿਆ, ਉਹਨਾਂ ਨੇ ਖਾ ਕੇ ਜ਼ਿੰਦਾ ਰਹਿਣਾ। ਸਹੀ ਗੱਲ, ਉਹਨਾਂ ਦੀ ਕੋਈ ਜ਼ਿੰਦਗੀ ਨਹੀਂ। ਬਿਲਕੁਲ, ਸਮਝਦੇ? ਗਰੀਬੀ ਅਮੀਰੀ ਰਿਜ਼ਕ ਥੋੜਾ ਬਹੁਤ ਜਿਹੜਾ ਇਹ ਕੋਈ ਬਾਤ ਨਹੀਂ, ਪਰ ਇਨਸਾਨ ਦਾ ਜ਼ਮੀਰ ਮੁਰਦਾ ਨਹੀਂ ਹੋਣਾ ਚਾਹੀਦਾ। ਬਹੁਤ ਵੱਡੀ ਗੱਲ, ਵੱਡੀ ਗੱਲ। ਦੁੱਖ ਸੁੱਖ ਜਿਹੜਾ ਲਿਬਾਸ ਹੈ ਜ਼ਿੰਦਗੀ ਦਾ, ਇਹ ਇਹਨੇ ਪਹਿਨਣਾ। ਦੁੱਖ ਤੇ ਸੁੱਖ ਇਹਦੀ ਜ਼ਿੰਦਗੀ ਦਾ ਲਿਬਾਸ ਹੈ, ਇਹਨੇ ਪਹਿਨਣਾ। ਹਾੜ ਦਾ ਹਾੜ ਚ ਪਹਿਨਣਾ, ਸਿਆਲ ਦਾ ਸਿਆਲ ਚ ਪਹਿਨਣਾ, ਇਹਨੇ ਲਾਜ਼ਮੀ ਪਹਿਨਣਾ। ਬਿਲਕੁਲ। ਪਰ ਅਗਰ ਇਨਸਾਨ ਕੋਈ ਅਸੂਲਾਂ ਤੇ, ਮੇਰਾ ਬਜ਼ਾਤੇ ਖੁਦ ਇਨਸਾਨ ਇਤਨਾ ਅੱਛਾ ਨਹੀਂ ਹੁੰਦਾ ਜਿਤਨਾ ਉਹਨੂੰ ਉਹਦਾ ਕਿਰਦਾਰ ਅੱਛਾ ਕਰਦਾ, ਸਮਝਦੇ? ਅਗਰ ਉਹਦਾ ਕਿਰਦਾਰ ਅੱਛਾ ਨਾ, ਤੇ ਉਹ ਹਾਲਾਤ ਦਾ ਮੁਕਾਬਲਾ ਕਰ ਜਾਂਦਾ। ਕੋਈ ਐਸੀ ਗੱਲ, ਹਾਲਾਤ ਦਾ ਮੁਕਾਬਲਾ ਕਰਨਾ ਉਹਦੇ ਵਾਸਤੇ ਬੜੀ ਬਾਤ ਨਹੀਂ, ਪਰ ਉਹ ਲੋਕ ਹੀ ਕਾਮਯਾਬ ਹੁੰਦੇ ਆ ਜਿਹੜੇ, ਜਿਹਨਾਂ ਦੇ ਜ਼ਮੀਰ ਜ਼ਿੰਦਾ ਹੈ। ਯਾਰ ਕਿਸੇ ਦੇ ਜਾ ਕੇ ਤਰਲੇ ਲੈਣੇ ਤੇ ਅਗਲੇ ਗੇਂਦ ਬਣਾ ਲੈਂਦੇ ਬੰਦੇ, ਕਿ ਅੱਜ ਇਹ ਥੁੜਿਆ ਫਿਰਦਾ ਸਾਡੇ ਤਰਲੇ ਕਰਦਾ, ਉਹ ਲੋਕ ਗੇਂਦ ਬਣਾ ਲੈਂਦੇ। ਤੁਸੀਂ ਆਪਣੀ ਜਗ੍ਹਾ ਤੇ ਮੁਸ਼ਕਲ ਮਿਜ਼ਾਜੀ ਨਾਲ ਦਿਨ ਗੁਜ਼ਾਰੋ, ਕੋਈ ਨੀ, ਗਰੀਬੀ ਵੀ ਦਿਨ ਵੀ ਗੁਜ਼ਰ ਜਾਣਗੇ, ਸਮਝੇ? ਔਰ ਅੱਛੇ ਦਿਨ ਵੀ ਅੱਲਾ ਪਾਕ ਭੇਜ ਦੇਣਗੇ। ਇਹ ਤਾਂ ਸਾਥ ਹੈ, ਜੇ ਅੱਜ ਕੁਛ ਪਾਈਆ ਆਟਾ ਘਾਟਾ ਤੇ ਕੱਲ੍ਹ ਉਹ ਪਾਈਆ ਵੱਧ ਵੀ ਦੇ ਸਕਦਾ, ਹੈ ਕੋਈ ਬੜੀ ਬਾਤ ਨਹੀਂ ਐਸੀ। ਬਹਰਹਾਲ ਅਗਰ ਇਨਸਾਨ ਜ਼ਮੀਨ ਵਿੱਚ ਬੈਠਾ ਨਾ, ਉਹਨੇ ਕੱਖ ਨਹੀਂ ਦਿੰਦਾ। ਕਿਉਂ? ਕਿਸੇ ਦਨਾ ਦਾ ਕੌਲ ਹੈ ਕਿ ਪਹਾੜ ਤੋਂ ਗਿਰੇ ਨੂੰ ਕੋਈ ਸਾਂਭ ਲੈਂਦਾ ਤੇ ਨਜ਼ਰ ਚੋਂ ਗਿਰੇ ਨੂੰ ਕੋਈ ਨਹੀਂ ਸੰਭਾਲਦਾ। ਜਿਹੜਾ ਬੰਦਾ ਨਜ਼ਰ ਚੋਂ ਗਿਰ ਗਿਆ ਨਾ, ਉਹਦਾ ਕੋਈ, ਮੇਰਾ ਮਤਲਬ ਹਾਲ ਨਹੀਂ ਰਹਿ ਗਿਆ। ਹਮੇਸ਼ਾ ਮੁਸ਼ਕਿਲ ਮਿਜ਼ਾਜੀ ਇਨਸਾਨ ਦੀ ਜ਼ਿੰਦਗੀ ਦਾ ਬਹੁਤ ਵੱਡਾ ਅਸੂਲ ਹੈ, ਸਮਝ? ਦੁੱਖ ਔਰ ਸੁੱਖ ਜਿਹੜੇ, ਇਹ ਤਾਂ ਬੇਟਾ ਜ਼ਿੰਦਗੀ ਹੈ, ਇਹ ਤਾਂ ਆਉਣੇ ਹੀ ਆਉਣੇ। ਅਸੀਂ ਬਹੁਤ ਵੇਖੇ ਦੁੱਖ, ਵੇਖੇ ਜੀ ਸੁੱਖ, ਵੇਖੇ ਦੁੱਖ ਵੀ ਬੜੇ ਗੁਜ਼ਾਰੇ। ਬਹਰਹਾਲ ਇਹ ਆ ਵੀ ਏਡਾ ਤਰਲਾ ਨਹੀਂ ਲਿਆ ਜ਼ਿੰਦਗੀ ਦੇ ਵਿੱਚ, ਸਮਝਦੇ? ਕਿਸੇ ਦੀ ਗੁਲਾਮੀ ਤਸਲੀਮ ਨਹੀਂ ਕੀਤੀ। ਉਹ ਕੁਛ ਨਸਲਾਂ ਦੀ ਵੀ ਗੱਲ ਹੁੰਦੀ ਹੈ, ਕੁਛ ਇਨਸਾਨ ਜਿਹੜੇ ਆ ਨਾ, ਉਹਨਾਂ ਦੇ ਕੋਈ ਖੂਨ ਹੁੰਦੇ ਆ, ਜੈਸਾ ਕਿ ਇੱਕ ਦਨਾ ਦਾ ਕੌਲ ਆ ਕਿ ਦੁੱਧ ਸਾਫ਼ ਸੁਥਰਾ ਤੇ ਬਰਤਨ ਵੀ ਸਾਫ਼ ਸੁਥਰਾ, ਤੇ ਜਾ ਕਿਸੇ ਚੰਗੇ ਘਰੋਂ ਲਾ ਕੇ ਲਾ ਲਈਏ, ਲੱਸੀ ਖੱਟੀ ਨਹੀਂ ਨਿਕਲਦੀ। ਬੜੀ ਵੱਡੀ ਮਿਸਾਲ ਹੈ ਕਿ ਸਾਡੇ ਜਿਹੜੇ ਰਿਸ਼ਤਾ ਕਿਸੇ ਟਿਕਾਣੇ ਤੋਂ ਤੁਹਾਨੂੰ ਮਿਲ ਜਾਂਦਾ ਨਾ, ਕੋਈ ਇਨਸਾਨਾਂ ਨਾਲ ਤੁਹਾਡਾ ਅੱਲਾ ਪਾਕ ਮੱਥਾ ਲਾ ਜਾਵੇ, ਇਹੋ ਹੀ ਮਿਸਾਲ ਹੈ ਕਿ ਲੱਸੀ ਖੱਟੀ ਨਹੀਂ ਲਿਖਦੀ। ਜਦੋਂ ਜਾ ਕਿਸੇ ਮਾੜੇ ਘਰ ਦਾ ਲਾ ਲਈਏ, ਫਿਰ ਲੱਸੀ ਖੱਟੀ ਨਿਕਲ ਜਾਂਦੀ, ਉਹ ਔਲਾਦ ਦੇ ਨਾ ਉਹ ਭਰੋਸੇ ਨਹੀਂ ਰਹਿ ਜਾਂਦੇ, ਸਮਝ? ਤੋ ਨਸਲਾਂ ਦੀ ਗੱਲ ਇਹ ਆ ਵੀ ਮੈਂ ਆਜ਼ਾਦ ਕਸ਼ਮੀਰ ਗਿਆ ਤੇ ਉਹ ਪੁੱਛਿਆ ਮੈਂ ਕਿ ਉਹ 40-45 ਜੀ ਹੈ ਜੀ, ਉਹਨਾਂ ਦੀ ਇੱਕੋ ਜੁੱਤੀ ਆ ਜਾਂਦੀ, ਜਿਹੜਾ ਮਰਜ਼ੀ ਪਾ ਲਵੇ। ਵਾਹ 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 ਵਾਹ, 40-45 ਜੀ ਹੈ ਜੀ, ਜਿਹੜਾ ਮਰਜ਼ੀ ਜੁੱਤੀ ਪਾ ਲਵੇ, ਇੱਕੋ ਜੁੱਤੀ। ਉਹਨਾਂ ਦੇ ਸਵਾਲ ਕੀਤਾ, ਉਹਨੇ ਕਿਹਾ ਜੀ ਨਾ, ਅਸੀਂ ਬਾਹਰੋਂ ਰਿਸ਼ਤਾ ਲਿਆ ਨਾ ਦਿੱਤਾ, ਸਾਡੇ ਖੂਨ 'ਚ ਫਰਕ ਨਹੀਂ ਆਇਆ। ਤੇ ਖੂਨ 'ਚ ਉਦੋਂ ਹੀ ਫਰਕ ਆਉਂਦਾ ਜਦੋਂ, ਮੇਰਾ ਮਤਲਬ, ਅਸੀਂ ਉਹ ਗੱਲ ਤਾਂ ਮੈਂ ਹੋਰ ਕਰਨੀ ਸੀ, ਪਰ ਇਹ ਨਹੀਂ ਮੈਂ ਉਹ ਕਰ ਰਿਹਾ ਕਿ ਜਦੋਂ ਅਸੀਂ ਜਾਗ ਸਾਡਾ ਮਾੜੇ ਘਰ ਦਾ ਲੱਗ ਜਾਂਦਾ ਨਾ, ਤਾਂ ਫਿਰ ਉਹ ਲੱਸੀ ਖੱਟੀ ਨਹੀਂ, ਫਿਰ ਚੱਸ ਨਹੀਂ ਰਹਿ ਜਾਂਦੀ। ਇਨਸਾਨੀਅਤ ਜਿਹੜੀ ਹੈ ਨਾ, ਉਹ ਫਿਰ ਦਨਾਈ ਦਨਾਵਾਂ ਚੋਂ ਇਨਸਾਨੀਅਤ ਲੱਭਦੀ ਹੈ ਜੀ।
ਜਿਹੜੀ ਹੋਣ ਹੀ ਉਹੋ ਜਿਹੇ ਉਹਨਾਂ ਚ ਦਿਨਾਈ ਕੀ ਲੱਭਣੀ ਤੇ ਜੇ ਉਸ ਘਰ ਦਾ ਜਾਗ ਲਾ ਲਿਆ ਤੇ ਅੱਗੇ ਤੇ ਗੱਲ ਖਤਮ ਹੋ ਗਈ, ਮਸਲਾਂ ਤੇ ਅਗਲੀਆਂ ਫਿਰ ਉਹ ਖਤਮ ਹੋ ਗਈ, ਉਹ ਖਤਮ ਹੋ ਗਈ, ਕਹਾਣੀ ਮੁੱਕ ਗਈ ਮੁੱਕ ਗਈ। ਇਸ ਤੋਂ ਉਹ ਅੱਛੇ ਘਰ ਦਾ ਅੱਗੇ ਰਿਸ਼ਤੇ ਲੈਂਦੇ ਸੀ ਲੋਕ, ਸਾਲ ਸਾਲ ਦੋ ਦੋ ਸਾਲ ਮੇਰਾ ਮਤਲਬ ਜੁੱਤੀਆਂ ਟੁੱਟ ਜਾਂਦੀਆਂ ਲੋਕ ਟੁੱਟਦੇ, ਕਿਉਂ ਉਹ ਟੁੱਟਦੇ ਉਹ ਨਾਨਕਿਆਂ 'ਚ ਧਿਆਨ ਮਾਰਦੇ ਕਿ ਅਸੀਂ ਇਹ ਰਿਸ਼ਤਾ ਜਿਹੜਾ ਲੈਣ ਲੱਗੇ ਹਾਂ ਇਹਦੇ ਨਾਨਕੇ ਕਿਹੋ ਆ, ਕੈਸੇ ਨਾਨਕੇ, ਇਹਨਾਂ ਦੇ ਵਿੱਚ ਕੋਈ ਐਸਾ ਇਹਨਾਂ ਨੇ ਕਿਰਦਾਰ ਤਾਂ ਨਹੀਂ ਕੀਤਾ ਜਿਹਦੇ ਵਿੱਚ ਮੇਰਾ ਮਤਲਬ ਕੋਈ ਲੜਕੀ ਬਾਹਰ ਚਲੀ ਗਈ ਹੋਵੇ ਜਾਂ ਇਹਨਾਂ ਨੇ ਕੋਈ ਬਾਹਰੋਂ ਲੜਕੀ ਲੈ ਆਉਂਦੀ ਹੋਵੇ ਕੱਢ ਖੁੱਟ ਕੇ, ਫਿਰ ਨਾਨਕਿਆਂ ਤੋਂ ਬਾਅਦ ਫਿਰ ਦਾਦਕਿਆਂ ਨੂੰ ਛਾਲਣਾ ਕਿ ਦਾਦਕਿਆਂ ਦੇ ਵਿੱਚ ਤਾਂ ਨਹੀਂ ਫਿਰ ਕੋਈ ਐਸਾ, ਫਿਰ ਉਹ ਰਿਸ਼ਤਾ ਲੋਕ ਕਰਦੇ ਸੀ। ਇਹਨੂੰ ਇਹ ਰਿਸ਼ਤਿਆਂ ਨੂੰ ਤਲਾਸ਼ ਕਰਨ ਵਾਸਤੇ ਕੋਈ ਵਕਤ ਗੁਜ਼ਰ ਲੱਗਦਾ ਸੀ, ਹੁਣ ਉਹ ਚੀਜ਼ ਨਹੀਂ, ਹੁਣ ਤਾਂ ਸਿਰਫ ਆਟਾ ਵੇਚਦੇ ਜਿਹਦੇ ਕੋਲ ਆਟਾ ਉਹਨੂੰ ਰਿਸ਼ਤਾ ਦੇ ਦਿੰਦੇ, ਅੱਗੋਂ ਭਾਵਾਂ ਆਨੇ ਦਾ ਵੀ ਨਾ ਉਹ ਚੀਜ਼ਾਂ ਨਹੀਂ। ਇਨਸਾਨ ਨੂੰ ਇਨਸਾਨ ਹੀ ਮਿਲ ਜਾਏ ਤਾਂ ਜ਼ਿੰਦਗੀ ਜਿਹੜੀ ਆ ਨਾ ਉਹ ਆਸਾਨੀ ਦੀ ਗੁਜ਼ਰ, ਇਨਸਾਨ ਹੋਣਾ ਹੀ ਵੱਡੀ ਗੱਲ ਹੈ। ਦੱਸੋ ਜੀ, ਅਗਰ ਇਨਸਾਨ ਹੀ ਇਨਸਾਨ ਹੋ ਜਾਏ ਤਾਂ ਫਿਰ ਤਾਂ ਇਹਦੇ ਵਿੱਚ ਸਭ ਕੁਛ ਹੀ ਆ ਗਿਆ, ਇਹਨੂੰ ਸਾਰਾ ਸ਼ਊਰ ਆ ਗਿਆ, ਸ਼ਊਰ ਇਹਦਾ ਬੇਦਾਰ ਹੋ ਗਿਆ, ਮੇਰਾ ਮਤਲਬ ਸਮਝ। ਐਸੀ ਦੇਖੋ ਕਿਸੇ ਨੂੰ ਪੁੱਛ ਕੇ ਵੇਖ ਲਓ ਕਹਿੰਦਾ ਮੈਨੂੰ ਤੇਰੇ ਨਾਲ ਸ਼ਊਰ ਥੋੜਾ, ਉਹ ਚੀਜ਼ ਕੋਈ ਔਰ ਹੈ ਸਮਝਦੇ, ਜਿਹਦੇ ਵਿੱਚ ਅਦਬ ਪਾਇਆ ਜਾਂਦਾ, ਉਹਦੇ ਵਿੱਚ ਇਖਲਾਕ ਪਾਇਆ ਜਾਂਦਾ, ਉਹਦਾ ਕਿਰਦਾਰ ਅੱਛਾ, ਉਹਦੀ ਬੋਲੀ ਠੋਲੀ ਅੱਛੀ ਹੈ, ਸਮਝਦੇ, ਉਹ ਇਨਸਾਨ ਆ। ਮੇਰਾ ਮਤਲਬ ਜੇ ਬੰਦਾ ਰਿਜ਼ਕ ਨਾ ਵੱਡਾ ਹੋਵੇ ਤਾਂ ਰਿਜ਼ਕ ਤਾਂ ਲੋਕਾਂ ਕੋਲ ਬਹੁਤ ਹੈ, ਫਿਰਾਉਣ ਕੋਲ ਥੋੜਾ ਸੀ, ਹਾਂਜੀ ਰਿਜ਼ਕ ਤਾਂ ਬਹੁਤ ਹੈ, ਨਹੀਂ ਰਿਜ਼ਕ ਨਾਲ ਬੰਦਾ ਵੱਡਾ ਨਹੀਂ ਹੁੰਦਾ, ਕਿਰਦਾਰ ਨਾਲ ਵੱਡਾ। ਵਾਹ ਵਾਹ, ਬੜੀ ਗੱਲ, ਬੜੀ ਵੱਡੀ। ਛੋਟੀ ਜਿਹੀ ਗੱਲ ਕਰਦਾ, ਮੇਰੇ ਬੇਟਿਆਂ ਨੇ ਦੁਕਾਨ ਬਣਾ ਲਈ ਉੱਥੇ ਜਗ੍ਹਾ ਆਪਣੀ, ਹਾਂਜੀ ਦੁਕਾਨ ਬਣਾ ਲਈ, ਮੈਂ ਇਹਨਾਂ ਨੂੰ ਇਹ ਗੱਲ ਕਹੀ ਵੀ ਤੁਹਾਡੀ ਦੁਕਾਨ ਤੇ ਲੜਕੀ ਸੌਦਾ ਲੈਣ ਵਾਸਤੇ ਆ ਜਾਵੇ, ਰਸਤੇ ਦੇ ਵਿੱਚ ਅਗਰ ਉਹਨੂੰ ਕੋਈ ਉਂਗਲੀ ਉਠਾ ਦੇਵੇ ਉਹ ਤੁਹਾਡੀ ਧੀ ਹੈ, ਤੁਹਾਡੀ ਇੱਜ਼ਤ ਹੈ, ਬਿਲਕੁਲ ਇਹ ਨਾ ਸਮਝਣਾ ਵੀ ਉਹ ਫਲਾਨੇ ਦੀ ਸੀ ਉਹਨੂੰ ਫਲਾਨੇ ਨੇ ਕੁਛ ਕਹਿਤਾ, ਨਹੀਂ ਉਹ ਤੁਹਾਡੀ ਇੱਜ਼ਤ ਹੈ ਤੁਹਾਡੇ ਕੋਲ ਆਉਣਾ। ਮੈਂ ਇਹ ਨਾ ਸੁਣਾ ਵੀ ਤੁਸੀਂ ਕਿਸੇ ਦੀ ਬੇਟੀ ਨੂੰ ਮਜ਼ਾਕ ਕਰ ਦਿੱਤਾ ਜਾਂ ਮੈਨੂੰ ਕੋਈ ਉਲਾਮਾ ਆ ਜਾਵੇ, ਸਮਝ। ਹਾਲਾਂਕਿ ਮਾਸ਼ਾਅੱਲਾ ਸਾਰੀ ਮੇਰੀ ਔਲਾਦ ਤੁਸੀਂ ਵੇਖੋ ਨਾ, ਸਾਰੇ ਮਾਸ਼ਾਅੱਲਾ ਬੜੇ ਜਵਾਨ ਹੈ, ਪਰ ਨਹੀਂ ਇਹਨਾਂ ਦਾ ਮੈਨੂੰ ਕੋਈ ਉਲਾਮਾ ਨਹੀਂ ਆਇਆ। ਬੜੀ ਗੱਲ, ਬੜਾ ਦਿਲ ਮੇਰਾ ਖੁਸ਼ ਹੈ ਵੀ ਮੈਨੂੰ ਜ਼ਿੰਦਗੀ 'ਚ ਨਾ ਉਹ ਦੁਕਾਨ ਰਹੀ, ਮੈਨੂੰ ਕੋਈ ਉਲਾਮਾ ਨਹੀਂ ਆਇਆ। ਇਸ ਤੋਂ ਬਾਅਦ ਵੀ ਇਹਦੀ ਦੁਕਾਨ ਆ, ਉਹ ਦੂਜਿਆਂ ਦੀ ਦੁਕਾਨ, ਕੋਈ ਮੈਨੂੰ ਇਹ ਉਲਾਮਾ ਨਹੀਂ ਆਇਆ। ਬੜੀ ਗੱਲ, ਸਾਰਾ ਅਸਲ ਚ ਹੁੰਦਾ ਪਰਵਰਿਸ਼ ਤੇ ਹੀ ਹੈ ਨਾ, ਪਰਵਰਿਸ਼ ਤੇ। ਤੁਸੀਂ ਸਿਖਾਇਆ ਕੀ ਹੈ, ਤੁਸੀਂ ਦੱਸਿਆ ਕੀ ਹੈ ਬੱਚਿਆਂ ਨੂੰ? ਹਾਂਜੀ ਹਾਂਜੀ, ਕਿਸੇ ਅੱਛੀ ਮਾਂ ਦਾ ਦੁੱਧ ਪੀਤਾ, ਇਹ ਹਿੰਦੀ ਦਾ ਲਫ਼ਜ਼ ਹੈ ਕਿ ਦੁੱਧ ਤੇ ਬੁੱਧ ਹੈ, ਬੁੱਧ ਕਿਹਾ ਜਾਂਦਾ ਹਿੰਦੀ ਚ ਮਤ ਨੂੰ, ਕਿ ਜਿਹੜਾ ਤੁਸੀਂ ਦੁੱਧ ਪੀਤਾ, ਅਕਲ ਦਿਮਾਗ ਜਾਂ ਅਕਲ ਤੁਹਾਡੀ ਉਹ ਉਧਰ ਹੀ ਜਾਣੀ ਜੈਸਾ ਦੁੱਧ ਪੀਤਾ। ਵਾਹ ਵਾਹ, ਬਿਲਕੁਲ। ਹੈਲੋ ਜੀ ਮਿੱਤਰੋ ਪਿਆਰੋ, ਮੈਂ ਇਸ ਵਾਸਤੇ ਕਹਿੰਦਾ ਹੁੰਦਾ ਕਿ ਸਿਆਣੇ ਬੰਦਿਆਂ ਕੋਲ ਬੈਠਾ ਕਰੋ, ਬਜ਼ੁਰਗਾਂ ਕੋਲ ਬੈਠਾ ਕਰੋ, ਉੱਥੋਂ ਕੋਈ ਗੱਲਾਂ ਲੱਭਦੀਆਂ ਨੇ। ਆ ਸਾਡੇ ਕੋਲ ਯਕੀਨ ਕਰੋ ਕਿ ਅੱਜ ਤੋਂ ਕੋਈ 10-15 ਸਾਲ ਤੋਂ ਬਾਅਦ ਸਾਡੇ ਕੋਲ ਇੰਨੇ ਦੇ ਬਜ਼ੁਰਗ ਨਹੀਂ ਹੋਣੇ, ਸ਼ਾਇਦ ਕਿਤੇ ਕੋਈ ਟਾਵਾਂ ਟਾਵਾਂ ਸਾਨੂੰ ਲੱਭੇ। ਅਤੇ ਜਿਹੜੇ ਅੱਜ ਕੱਲ੍ਹ ਦੇ ਜਵਾਨ ਆ ਨਾ, ਉਦੋਂ ਨੂੰ 20 ਸਾਲਾਂ ਬਾਅਦ ਉਹਨਾਂ ਨੇ ਬੁੱਢੇ ਹੋਣਾ, ਅਤੇ ਜਿਵੇਂ ਦੀ ਸਾਡੀ ਅਕਲ ਹੈ, ਜਿਵੇਂ ਦਾ ਸਾਡਾ ਫਹਿਮ ਹੈ, ਸ਼ਊਰ ਹੈ, ਅਸੀਂ ਕੀ ਸਿਆਣਪ ਦੀ ਗੱਲ ਕਰਨੀ ਹੈ? ਇਸ ਵਾਸਤੇ ਇਸ ਵੇਲੇ ਨੂੰ ਕੈਸ਼ ਕਰੋ, ਜਿਹੜੇ ਤੁਹਾਡੇ ਆਲ ਦੁਆਲ ਦੇ ਬਜ਼ੁਰਗ ਨੇ, ਤੁਹਾਡੇ ਮੁਹੱਲੇ 'ਚ ਨੇ, ਪਿੰਡ 'ਚ ਨੇ, ਸ਼ਹਿਰ 'ਚ ਨੇ, ਲੱਭ ਕੇ ਉਹਨਾਂ ਦੇ ਕੋਲ ਮਹਿਫਲ ਕਰਿਆ ਕਰੋ, ਤਾਂ ਜੇ ਤੁਹਾਡੇ ਅੰਦਰ ਵੀ ਕੋਈ ਸਿਆਣਾ ਫਾਵੇ, ਤੁਹਾਡੇ ਅੰਦਰ ਵੀ ਕੋਈ ਸਿਆਣੀ ਗੱਲ ਬਹਿ ਜਾਵੇ, ਰਚ ਜਾਵੇ, ਰੂਹ ਰਾਜ਼ੀ ਹੋ ਜਾਵੇ, ਤਾਂ ਜੇ ਅਸੀਂ ਮਰਨ ਤੋਂ ਬਾਅਦ ਵੀ ਜਿਉਂਦੇ ਰਹੀਏ। ਮਰਨ ਤੋਂ ਬਾਅਦ ਉਹ ਬੁੱਲੇ ਸ਼ਾਹ ਕਹਿੰਦੇ ਨੇ ਨਾ ਕਿ ਵੇ ਬੁੱਲੇ ਆਸਾ ਮਰਨਾ ਨਹੀਂ, ਹੋਰ ਪਿਆ ਕੋਈ ਹੋਰ। ਉਹ ਇਨਸਾਨ ਦਾ ਨਾਮ ਹਮੇਸ਼ਾ ਜ਼ਿੰਦਾ ਰਹਿੰਦਾ ਹੈ, ਜੁੱਸਾ ਜਿਹੜਾ ਨਾ ਉਹ ਮਿੱਟੀ ਹੈ, ਉਹਨਾਂ ਦੀ ਮਿੱਟੀ ਹੋ ਜਾਣਾ, ਲੇਕਿਨ ਜਿਹੜਾ ਤੁਹਾਡਾ ਕਿਰਦਾਰ ਹੈ ਉਹ ਜਿੰਦਾ, ਹਾਂ ਉਹ ਜ਼ਿੰਦਾ ਰਹਿਣਾ, ਜ਼ਿੰਦਾ ਰਹਿਣਾ। ਦਨਾ ਦੀ ਮਹਿਫਲ ਦੇ ਵਿੱਚੋਂ, ਦਨਾ ਦੀ ਮਹਿਫਲ ਦੇ ਵਿੱਚੋਂ ਤੁਹਾਨੂੰ ਕੁਛ ਨਾ ਕੁਛ ਮਿਲ ਜਾਏਗਾ, ਬਿਲਕੁਲ ਬਿਲਕੁਲ। ਅਗਰ ਕੋਈ ਬੰਦੇ 'ਚ ਕਿਸੇ 'ਚ ਦਨਾਈ ਹੈ ਨਾ, ਉਹਦੀ ਸੋਭਤ 'ਚ ਬੈਠਣਗੇ, ਤੁਹਾਨੂੰ ਕੁਛ ਨਾ ਕੁਛ ਮਿਲ ਜਾਏਗਾ, ਬਿਲਕੁਲ। ਤੇ ਜਿਹੜਾ ਉਹ ਜਿਹਦੇ ਬੱਗੇ ਧੁੱਪ ਨਾਲ ਹੀ ਆ ਜਾਣ, ਉਹਦੇ ਕੋਲ ਲੱਭਣਾ ਕੁਛ ਨਹੀਂ, ਹਾਂ। ਤੇ ਦੂਸਰੀ ਗੱਲ ਹੈ ਕਿ ਦਨਾਈ ਸਫੈਦ ਵਾਲਾਂ ਨਾਲ ਵੀ ਨਹੀਂ, ਦਨਾਈ ਅੱਲਾ ਪਾਕ ਅਗਰ ਦੇਵੇ ਤੇ ਫਿਰ ਸਿਆਹ ਵਾਲਾਂ ਨਾਲ ਵੀ ਮਿਲ ਜਾਣਗੇ, ਉਹ ਕਿਰਦਾਰ ਨਾਲ, ਕਿਰਦਾਰ। ਅੱਜ ਦੇ ਪ੍ਰੋਗਰਾਮ ਨੂੰ ਮੁਕਾਨੇ ਆ, ਉਮੀਦ ਕਰਨੇ ਆ ਕਿ ਤੁਹਾਨੂੰ ਸਾਡੀ ਅੱਜ ਦੀ ਗੱਲਬਾਤ ਬਹੁਤ ਵਧੀਆ ਲੱਗੀ ਹੋਏਗੀ, ਅਤੇ ਜੇ ਗੱਲਬਾਤ ਵਧੀਆ ਲੱਗੀ ਹੈ ਤਾਂ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ,
ਤੇ ਜੇ ਇੰਜ ਦੀਆਂ ਹੋਰ ਵੀ ਮਹਿਫਲਾਂ ਤੁਸੀਂ ਸੁਣਨਾ ਚਾਹੁੰਦੇ ਹੋ ਤਾਂ ਜੁੜੇ ਰਹੋ ਵੇਖ ਪੰਜਾਬ ਟੀਵੀ ਦੇ ਨਾਲ। ਆਪਣਾ ਅਤੇ ਆਪਣੇ ਆਲੇ ਦੁਆਲੇ ਦਾ ਰੱਖਿਆ ਜੀ ਢੇਰ ਸਾਰਾ ਖਿਆਲ, ਮੇਰਾ ਪਿਆਰ, ਮੇਰੀਆਂ ਮੁਹੱਬਤਾਂ ਤੁਹਾਡੇ ਸਾਰਿਆਂ ਦੇ ਨਾਲ। ਜਿਉਂਦੇ ਵੱਸੋ ਅਤੇ ਖਿੜ ਖਿੜ ਹੱਸੋ। ਰੱਬ ਰਾਖਾ।